750 किसान साडा उत्थे जिहड़ा शहीद होया शहादतां होईआं समुच्चे पंजाब दे विच साडीआं सरकारां ने मुआवजा दित्ता शहीद किसानां दे परिवारां नूं। इक साडा जिला है फरीदकोट जिहड़ा हाले तक एक भी परिवार नूं मुआवजा नहीं मिलिआ। ਨਹੀਂ ਹੁਣ ਤੁਹਾਨੂੰ ਕੀ ਕਹਿੰਦੇ ਬਾਹਰ ਨਹੀਂ ਜਾਣਾ ਤੁਸੀਂ? ਜਾਣ ਨਹੀਂ ਦਿੰਦੇ ਕਿ ਬਾਹਰ ਬੰਦ ਕਰਤਾ ਉਹਨਾਂ ਨੇ। ਬਾਈ ਜੀ ਤੁਸੀਂ ਲੇਡੀਜ਼ ਨੂੰ ਕਿਉਂ ਤੰਗ ਪਰੇਸ਼ਾਨ ਕਰ ਰਹੇ ਹੋ? ਅਸੀਂ ਆਪ ਵੀ ਤੰਗ ਹੀ ਹਾਂ। ਦੇਖ ਲਓ ਉਹ ਭਾਵੁਕ ਹੋ ਰਹੇ ਆ, ਰੋ ਰਹੇ ਆ ਉਹ, ਤੁਸੀਂ ਕਮ ਸੇ ਕਮ ਲੇਡੀਜ਼ ਨੂੰ ਤਾਂ ਜਾਣ ਦਿਓ। ਮੇਰੇ ਵੀ ਪਾਣੀ ਨਿਕਲੀ ਜਾਂਦਾ ਵੇਖ ਲਾ, ਹੈਗਾ ਕਿ ਨਹੀਂ? ਮੁੜਕਾ ਪਈ ਜਾਂਦਾ ਉੱਤੋਂ, ਚਮੀ ਜਾਂਦਾ ਮੁੜਕਾ, ਚਾਹ ਨੂੰ ਤਾਂ ਨਹੀਂ ਬੈਠੇ ਇੱਥੇ। असी साइड ते बैठे हाँ, साडा मोर्चा लग्या होया, असी किसे नूं कोई परेशानी नहीं दित्ती, तां असी ओह मुआवजा किसानां दे शहीद किसानां दे परिवारां नूं लैण दे वास्ते अज जिहड़ा असी बैठे। दसां कार की आ? तेरे बच्चे जवान है, तैनूं कोई फिक्र नहीं। साडे बच्चे एडा सिर्फ ही सिर्फ 3 सालां दा जो बच्चा है, तां असी हां तुहाडीआं मंगां नाल सहमत है, पर इक लेडीज परेशान हो रही है, ओह सानूं गल जचदी नहीं। ਕੀ ਲੱਗਦਾ ਕਿ ਇਸ ਤਰ੍ਹਾਂ ਦਾ ਜਿਹੜੀ ਪਬਲਿਕ ਦੀ ਖੱਜਲ ਖੁਆਰੀ ਹੈ ਨਾ, ਇਹਦੇ 'ਚ ਜ਼ਿੰਮੇਵਾਰੀ ਸਾਡੀ ਨਹੀਂ ਹੈ, ਇਹ ਜ਼ਿੰਮੇਵਾਰ ਪ੍ਰਸ਼ਾਸਨ ਹੈ, ਇਹ ਜ਼ਿੰਮੇਵਾਰ ਇੱਥੋਂ ਦੇ ਮਾਨਯੋਗ DC ਸਾਹਿਬ ਹੈ, ਕਿਉਂਕਿ ਅਸੀਂ ਕੋਈ ਅਚਨਚੇਤ ਕੰਮ ਨਹੀਂ ਕੀਤਾ। ਇਹ ਅਸੀਂ ਸਾਨੂੰ ਤਾਂ ਨਾ ਤੰਗ ਕਰੋ, ਸਰਕਾਰ ਨੂੰ ਅਕਲਾ ਦਿਓ, ਸਾਨੂੰ ਤਾਂ ਨਾ ਤੰਗ ਕਰੋ। ਹਾਂ ਤੁਸੀਂ DC ਦਾ ਦਫ਼ਤਰ ਮਾਲ ਦਿਓ, DC ਦੇ ਬਾਹਰ ਲਾ ਦਿਓ ਅੱਗੋਂ ਜਾ ਕੇ। बिल्कुल कोई हाले तक प्रशासन ने पहलकदमी नहीं की, मूक दर्शक बन के तमाशा वेख रहे हैं, लोग हरास हो रहे हैं, तो जिम्मेवारी सिर्फ इन्हों की है। तो जिन्ना चक्कर तुम कोई अवशासन नहीं देंगे, फिर धरना ही जारी, इसी तरह जारी रहो। नमस्कार, तुम देख रहे हो प्राइम उदय, तो मैं हाँ सुनील जिंदल। सो किसान यूनियन वाले ने पूरा कंपलैक्स जिहड़ा हैगा बंद कर दिता, जिथे सारे ऑफिस जिहड़े हैगे आ, DC ऑफिस, SSP ऑफिस ते सारे अधिकारी जिहड़े इत्थे बैठदे उन्हां दे सारे गेट जिहड़े हैगे कंपलैक्स ते बंद कर दिते आ। किसान आगू साडा जुड़े आ, बाई जी किस तरह दीआं मंगां तुहाडीआं? साडीआं मंगां तां इही है भी पिछले साल आपां लड़ाई लड़ी आ पूरे भारत वासियां ने, 3 काले कानून भारत सरकार लेके आई, लोगों ने अंदोलन किया, होंद की लड़ाई नूं समझ के लोग लड़े और लड़ाई नूं फतेह किया, तो 750 किसान साडा उत्थे जिहड़ा शहीद होया शहादतां होईआं, समुच्चे पंजाब दे विच साडीआं सरकारां ने मुआवजा दित्ता शहीद किसानां दे परिवारां नूं। इक साडा जिला फरीदकोट जिहड़ा हाले तक एक भी परिवार नूं मुआवजा नहीं मिलिआ, इत्थों भी शहीद होए आ। पता नहीं की गल है, सरकार इस साडे जिले नूं अणगौलिया कर रही है। असीं पिछले 10 जून नूं फरियाद लैके DC साहब कोले, असीं पहले समय तों भी आउंदे रहे हैं, 10 जून नूं असीं धरना लाया, साडे कोले इत्थों साडी मानयोग SDM मैडम ने सानूं विश्वास दवाया सी भी इक हफ्ते दे विच असीं जिहड़ा हैगा 50% केस आ जिहड़े फरीदकोट जिले दे, असीं उह क्लीयर कर देंगे। अज उस गल नूं 1.5 महीना हो गया, असीं साइड ते बैठे हाँ, साडा मोर्चा लग्या होया, असीं किसे नूं कोई परेशानी नहीं दित्ती, तां असीं उह मुआवजा किसानां दे शहीद किसानां दे परिवारां नूं लैण दे वास्ते अज जिहड़ा असीं बैठे। लोग जिहड़े खज्जल हो रहे, ठीक है, तुहाडीआं मंगां, तुहाडी गल सहमत आ, पर काफ़ी लोग जिहड़े हैगे खज्जल भी हो रहे हैं, किसना दे जरूरी काम है। एक लेडीज जिहड़े हैगे उह परले पासे बैठे सी, ਉਹ ਲੇਡੀ ਜੇ ਕਹਿੰਦੇ ਮੈਂ ਬਿਮਾਰ ਆ ਘਰ ਜਾਣਾ, ਉਹਨੂੰ ਵੀ ਨਹੀਂ ਬਾਹਰ ਨਿਕਲ ਦਿੱਤਾ ਜਾ ਰਿਹਾ ਸੀਗਾ। ਕੀ ਲੱਗਦਾ ਕਿ ਇਸ ਤਰ੍ਹਾਂ ਦਾ ਜਿਹੜਾ ਹੈਗਾ ਜਿਹੜੀ ਪਬਲਿਕ ਦੀ ਖੱਜਲ ਖੁਆਰੀ ਹੈ ਨਾ, ਇਹਦੇ 'ਚ ਜ਼ਿੰਮੇਵਾਰੀ ਸਾਡੀ ਨਹੀਂ ਹੈ, ਇਹ ਜ਼ਿੰਮੇਵਾਰ ਪ੍ਰਸ਼ਾਸਨ ਹੈ, ਇਹ ਜ਼ਿੰਮੇਵਾਰ ਇੱਥੋਂ ਦੇ ਮਾਨਯੋਗ DC ਸਾਹਿਬ ਹੈ, ਕਿਉਂਕਿ ਅਸੀਂ ਕੋਈ ਅਚਨਚੇਤ ਕੰਮ ਨਹੀਂ ਕੀਤਾ। ਇਹ ਅਸੀਂ 10 ਜੂਨ ਦੇ ਬੈਠੇ ਹਾਂ ਇੱਥੇ, ਉਹ ਬੈਠੇ ਹਾਂ ਉੱਧਰ ਸ਼ਾਮੇ, ਕਦੇ ਕਿਸੇ ਨੂੰ ਪੁੱਛੋ ਇੱਥੇ ਕੰਮ ਕਰਾਉਣ ਵਾਲੀ ਪਬਲਿਕ ਨੂੰ ਅਸੀਂ 1% ਵੀ ਤਕਲੀਫ ਦਿੱਤੀ ਹੋਵੇ? ਬਿਲਕੁਲ ਨਹੀਂ ਦਿੱਤੀ। ਆਹ ਪ੍ਰੋਗਰਾਮ ਸਾਨੂੰ ਇੱਕ ਹਫ਼ਤੇ ਦਾ ਇਹਨਾਂ ਨੇ ਇਹਨੂੰ ਹੱਲ ਕਰਨ ਦਾ ਵਿਸ਼ਵਾਸ ਦਵਾ ਕੇ ਅੱਜ 1.5 ਮਹੀਨਾ ਹੋ ਗਿਆ, ਅਸੀਂ ਵਾਰ ਵਾਰ 2-4 ਮੀਟਿੰਗਾਂ ਹੋਈਆਂ, ਇਹਨਾਂ ਨੂੰ ਕਹਿੰਦੇ ਰਹੇ ਵੀ ਇਹਦਾ ਹੱਲ ਕਰ ਦਿਓ, ਹੱਲ ਕਰ ਦਿਓ। ਅੱਜ ਹੁਣ ਜੇ ਪਬਲਿਕ ਪਰੇਸ਼ਾਨ ਹੋ ਰਹੀ ਹੈ, ਇਹਦੇ 'ਚ ਜ਼ਿੰਮੇਵਾਰੀ ਇੱਥੋਂ ਦੇ ਪ੍ਰਸ਼ਾਸਨ ਦੀ ਹੈ, ਨਾ ਕਿ ਸਾਡੀ ਕੋਈ ਜ਼ਿੰਮੇਵਾਰੀ ਹੈ। ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਪਬਲਿਕ ਨੂੰ, ਜੇ ਫਿਰ ਵੀ ਪਰੇਸ਼ਾਨ ਹੋ ਰਹੇ, ਹਰਾਸ਼ ਹੋ ਰਹੇ ਹੈ, ਤਾਂ ਉਹ ਲੜਾਈ ਆ, ਉਸ ਲੜਾਈ ਦਾ ਹਿੱਸਾ ਹੈ ਜਿਹੜੀ ਨੂੰ ਆਪਾਂ ਆਉਂਦੇ ਸੀ ਨਾ ਦਿੱਲੀ ਦੇ ਵਿੱਚ ਵੀ ਇਹ ਸਾਡੇ ਹੋਂਦ ਦੀ ਲੜਾਈ ਹੈ, ਉਹ ਸਾਡੀ ਹੋਂਦ ਨੂੰ ਬਚਾਉਣ ਵਾਸਤੇ ਦੇਸ਼ ਭਰ ਦੇ 750 ਕਿਸਾਨਾਂ ਨੇ ਆਪਦੇ ਪ੍ਰਾਣਾਂ ਦੀ ਅਹੁਤੀ ਦਿੱਤੀ ਹੈ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦਿਵਾਉਣ ਵਾਸਤੇ, ਉਹਨਾਂ ਦੇ ਪਰਿਵਾਰਾਂ ਨੂੰ ਜੀਆਂ ਨੂੰ ਨੌਕਰੀ ਦਿਵਾਉਣ ਵਾਸਤੇ, ਉਸੇ ਲੜੀ ਦੀ ਇਹ ਲੜਾਈ ਹੈ, ਸਾਡੀ ਹੋਂਦ ਦੀ ਲੜਾਈ ਲੜ ਕੇ ਉਹਨਾਂ ਨੇ ਸਾਡੀ ਹੋਂਦ ਨੂੰ ਬਚਾਇਆ, ਤਾਂ ਸਾਨੂੰ ਜਿਹੜਾ ਹੈਗਾ ਛੋਟੇ ਮੋਟੇ ਕੰਮਾਂ ਕਾਜਾਂ ਨੂੰ ਲੈ ਕੇ ਇੱਥੇ ਝਗੜਾ ਨਹੀਂ ਕਰਨਾ ਚਾਹੀਦਾ, ਬਹਿ ਜਾਣਾ ਚਾਹੀਦਾ।
ਹੁਣ ਟਾਈਮ ਤਕਰੀਬਨ 1 ਦਾ ਵਜੇ ਦਾ ਹੋ ਗਿਆ ਕਿੰਨੇ ਵਜੇ ਤੁਸੀਂ ਜਿਹੜਾ ਗੇਟ ਜਿਹੜੇ ਕੰਪਲੈਕਸ ਬੰਦ ਕੀਤਾ ਇਹ ਤਾਂ ਜੀ ਵਿਖੂ ਵੀਰ ਜੀ ਗੱਲ ਇਹ ਹੈਗੀ ਆ ਵੀ ਅਸੀਂ ਅਣਮਿੱਥੇ ਸਮੇਂ ਦਾ ਲੈ ਕੇ ਬੈਠੇ ਜਿੰਨਾ ਚਿਰ ਸਾਡੇ ਨਾਲ ਪ੍ਰਸ਼ਾਸਨ ਗੱਲਬਾਤ ਨਹੀਂ ਕਰਦਾ ਮੁਆਵਜ਼ਾ ਦੇਣ ਦੀ ਗੱਲ ਨਹੀਂ ਕਰਦਾ ਉਹਨਾਂ ਚਿਰ ਅਸੀਂ ਹੁਣ ਤੁਹਾਨੂੰ ਕਿੰਨੇ ਘੰਟੇ ਹੋ ਗਏ ਬੈਠੇ ਨੇ 1 ਦਾ ਟਾਈਮ ਹੁਣ ਅਸੀਂ ਧਰਨਾ ਤਾਂ ਸਾਡਾ ਸਵੇਰ ਤੋਂ ਹੈ ਪਰ ਇੱਥੇ ਸੀ 1 ਘੰਟਾ ਹੋ ਗਿਆ ਜਿਹੜਾ ਅਸੀਂ ਜਾਂ ਰੋਡ ਬੰਦ ਕੀਤਾ ਫਿਲਹਾਲ ਤੁਹਾਨੂੰ ਅਸ਼ਾਸਨ ਦੇਣ ਵਾਸਤੇ ਕੋਈ ਨਹੀਂ ਆਇਆ ਬਿਲਕੁਲ ਕੋਈ ਹਾਲੇ ਤੱਕ ਪ੍ਰਸ਼ਾਸਨ ਨੇ ਪਹਿਲ ਕਦਮੀ ਨਹੀਂ ਕੀਤੀ ਮੂਕ ਦਰਸ਼ਕ ਬਣ ਕੇ ਤਮਾਸ਼ਾ ਵੇਖ ਰਹੇ ਹੈ ਲੋਕ ਹਰਾਸ ਹੋ ਰਹੇ ਤੋ ਜ਼ਿੰਮੇਵਾਰੀ ਸਿਰਫ ਇਹਨਾਂ ਦੀ ਹੈ ਸਾਡੀ ਕੋਈ ਜਿੰਨਾ ਚਿਰ ਤੁਹਾਨੂੰ ਕੋਈ ਅਸ਼ਾਸਨ ਨਹੀਂ ਦਿੰਦੇ ਫਿਰ ਤੁਹਾਡਾ ਧਰਨਾ ਹੀ ਜਾਰੀ ਇਸੇ ਤਰ੍ਹਾਂ ਜਾਰੀ ਰਹੇ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸਾਰੇ ਗੇਟ ਜਿਹੜੇ ਹੈਗੇ ਬੰਦ ਕਰ ਦਿੱਤੇ ਆ ਸੋ ਇੱਥੇ ਕੁਝ ਲੇਡੀਜ਼ ਬੈਠੇ ਗੱਲਬਾਤ ਕਰਦੇ ਆ ਤੁਸੀਂ ਕਿੱਥੇ ਜਾਣਾ ਜੀ ਸਰਾਵੀ ਕੀ ਤੁਹਾਨੂੰ ਬਾਹਰ ਨਹੀਂ ਨਿਕਲ ਦਿੱਤਾ ਜਾ ਰਿਹਾ ਤੁਸੀਂ ਉਹਨੇ ਬੋਲ ਰਹੇ ਸੀ ਉਹਨੂੰ ਬੋਲਦੇ ਨੇ ਪਏ ਹੁਣ ਹੁਣ ਜਿੱਥੇ ਬੋਲਣਾ ਉੱਥੇ ਤੁਸੀਂ ਬੋਲਦੇ ਨੇ ਪਏ ਹੁਣ ਚੁੱਪ ਕੇ ਬੈਠੇ ਹੋ ਮਜਬੂਰੀ ਸਮਝਣ ਸਾਡੀ ਵੀ ਜਵਾਕ ਛੱਡ ਕੇ ਆਉਂਦੇ ਆ ਮੇਰਾ ਭਰਾ ਸੀਗਾ ਮੇਰੀ ਭਰਜਾਈ ਆ ਉਹ ਮੁੱਕ ਗਿਆ ਇਹਦੇ ਬਾਰੇ ਆਏ ਸੀ ਫਾਰਮ ਜਮ੍ਹਾਂ ਕਰਾਉਣ ਨਹੀਂ ਹੁਣ ਤੁਹਾਨੂੰ ਕੀ ਕਹਿੰਦੇ ਬਾਹਰ ਨਹੀਂ ਜਾਣਾ ਤੁਸੀਂ ਜਾਣ ਨਹੀਂ ਦਿੰਦੇ ਗਏ ਬਾਰ ਬੰਦ ਕਰਤਾ ਉਹਨਾਂ ਨੇ ਬਾਈ ਜੀ ਤੁਸੀਂ ਲੇਡੀਜ਼ ਨੂੰ ਕਿਉਂ ਤੰਗ ਪਰੇਸ਼ਾਨ ਕਰ ਰਹੇ ਹੋ ਅਸੀਂ ਆਪ ਵੀ ਤੰਗ ਹੀ ਹਾਂ ਦੇਖ ਲਓ ਉਹ ਭਾਵੁਕ ਹੋ ਰਹੇ ਆ ਰੋ ਰਹੇ ਆ ਉਹ ਤੁਸੀਂ ਕਮ ਸੇ ਕਮ ਲੇਡੀ ਨੂੰ ਤਾਂ ਜਾਣ ਦਿਓ ਮੇਰੇ ਵੀ ਪਾਣੀ ਨਿਕਲੀ ਜਾਂਦਾ ਵੇਖ ਲੈ ਹੈਗਾ ਕਿ ਨਹੀਂ ਮੁੜਕਾ ਪਈ ਜਾਂਦਾ ਉਤੋਂ ਚਮੀ ਜਾਂਦਾ ਮੁੜਕਾ ਚਾਹ ਨੂੰ ਤਾਂ ਨਹੀਂ ਬੈਠੇ ਇੱਥੇ ਇਹਨਾਂ ਵਾਸਤੇ ਅਸੀਂ ਬੈਠੇ ਹਾਂ ਬੈਠੇ ਹਾਂ ਇਹਨਾਂ ਵਾਸਤੇ ਗੇਟ ਬੰਦ ਕਰ ਦਿਓ ਗੇਟ ਤੇ ਭਾ ਗਿਆ ਸਾਨੂੰ ਪ੍ਰਧਾਨ ਪ੍ਰਧਾਨ ਨਾਲ ਜਾ ਕੇ ਗੱਲ ਬੇਸ਼ੱਕ ਚਲੋ ਜਿਹੜੀ ਜਿਹੜੀ ਪ੍ਰਧਾਨ ਨੇ ਤੁਹਾਨੂੰ ਡਾਇਰੈਕਸ਼ਨ ਦਿੱਤੀ ਹੈ ਪ੍ਰਧਾਨ ਜੀ ਤੁਸੀਂ ਡਾਇਰੈਕਸ਼ਨ ਦੇ ਦਿੱਤੀ ਇਹਨਾਂ ਨੂੰ ਗੇਟ ਬੰਦ ਕਰਨਾ ਸੀ ਤੁਹਾਡੀਆਂ ਮੰਗਾਂ ਨਾਲ ਮੈਂ ਸਹਿਮਤ ਹਾਂ ਤੁਹਾਡੀਆਂ ਮੰਗਾਂ ਹੋ ਸਕਦੀਆਂ ਜਾਇਜ਼ ਹੋ ਸਕਦੀਆਂ ਪਰ ਇੱਕ ਲੇਡੀ ਨੂੰ ਤੁਸੀਂ ਤੰਗ ਪਰੇਸ਼ਾਨ ਕਰ ਰਹੇ ਹੋ ਨਹੀਂ ਲੇਡੀ ਨਹੀਂ ਸਾਨੂੰ ਵੇਖੋ ਦੋ ਡੇਢ ਮਹੀਨਾ ਹੋ ਗਿਆ ਇੱਥੇ ਬੈਠੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਤੱਕ ਇਕੱਲਾ ਫਰੀਦਕੋਟ ਜ਼ਿਲ੍ਹਾ ਰਹਿੰਦਾ ਪੰਜਾਬ ਦੇ ਵਿੱਚ ਅਤੇ ਸਾਰਿਆਂ ਨੂੰ ਮਾਜਵਾ ਮਿਲ ਗਿਆ ਸਰਕਾਰੀ ਨੌਕਰੀਆਂ ਵੀ ਦਿੱਤੀਆਂ ਗਈਆਂ ਸਾਡੇ ਨਾਲ ਕਿਉਂ ਦਰਗਾਹ ਜਾਂ ਪੰਜਾਬ ਗੌਰਮੈਂਟ ਕਰ ਰਹੀ ਹੈ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਤੁਸੀਂ ਪੁਲਿਸ ਮੁਲਾਜ਼ਮਾਂ ਨੂੰ ਅੰਦਰ ਨਹੀਂ ਆਉਣ ਦਿੱਤਾ ਅੰਦਰਲੇ ਨੂੰ ਬਾਹਰ ਨਹੀਂ ਜਾਣ ਦਿੱਤਾ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਪਰ ਇੱਕ ਲੇਡੀ ਜਿਹੜੀ ਹੈਗੀ ਉਹ ਰੋਂਦੇ ਪਏ ਭਾਵੁਕ ਹੁੰਦੇ ਪਏ ਲੇਡੀ ਨੂੰ ਅਸੀਂ ਨਾਂਗਾ ਦਿੱਤਾ ਤੁਰਨ ਦਾ ਨਾਂਗਾ ਉਹ ਹੈਗਾ ਤੁਰਨ ਦਾ ਹਾਂ ਕੋਈ ਸਾਧਨ ਦਾ ਨਹੀਂ ਸਰਾਵੀ ਜਾਣਾ ਨਾ ਉਹਨਾਂ ਨੇ ਸਰਾਵੀ ਉਹਨਾਂ ਨੂੰ ਆਖਿਆ ਸੀ ਨਗਾ ਦਿੰਦੇ ਇੱਕ ਅੱਧਾ ਮੋਟਰਸਾਈਕਲ ਤਾਂ ਦੂਰ ਵਾਲੇ ਨੂੰ ਤਾਂ ਨੇੜੇ ਵਾਲੇ ਨੂੰ ਰੋਕ ਰਹੇ ਸਾਡਾ ਮੋਟਰਸਾਈਕਲ ਲਗਾ ਦਿਓ ਅਸੀਂ ਉਹ ਕਈ ਜਾਂਦੇ ਵੀ ਉਹਨਾਂ ਨੂੰ ਲਗਾ ਦਿਓ ਕਈ ਜਾਂਦੇ ਸਾਨੂੰ ਲਗਾ ਦਿਓ ਕਿ ਉਹਨਾਂ ਨੂੰ ਲਗਾ ਦਿੰਦੇ ਇੱਕ ਅੱਧਾ ਮੋਟਰਸਾਈਕਲ ਜਦੋਂ ਕੋਈ ਜ਼ਰੂਰੀ ਕੰਮ ਹੋਵੇ ਚਾਹ ਪਾਣੀ ਨਹੀਂ ਚੰਗਾ ਲੱਗਦਾ ਗਾ ਨਹੀਂ ਲੱਗਦਾ ਨਾ ਬੱਚਾ ਛੋਟਾ ਜਿਹਾ ਘਰੇ ਛੱਡਿਆ ਨਹੀਂ ਚਾਹ ਪਾਣੀ ਚੰਗਾ ਲੱਗਦਾ ਹੁਣ ਤੇਰੇ ਬੱਚੇ ਜਵਾਨ ਹੈ ਤੈਨੂੰ ਕੋਈ ਫਿਕਰ ਨਹੀਂ ਸਾਡੇ ਬੱਚੇ ਐਡਾ ਸਿਰਫ ਹੀ ਸਿਰਫ 3 ਸਾਲਾਂ ਦਾ ਜੋ ਬੱਚਾ ਤਾਂ ਅਸੀਂ ਹਾਂ ਪਰੇਸ਼ਾਨੀ ਨਾ ਬਾਪੂ ਜੀ ਮੈਂ ਕਰਦਾ ਗੱਲ ਥੋੜੇ ਮਾਲਾ ਖੇਤ ਚ ਪਸ਼ੂ ਜਾਵੜਦਾ ਤੁਸੀਂ ਕਿਵੇਂ ਭੱਜ ਕੇ ਜਾਂਦੇ ਆ ਜਾਂਦੇ ਨਾ ਭੱਜ ਕੇ ਤੇ ਉਹ ਜੇ ਉਹ ਦੋ ਰੁੱਖ ਖਾਜੂ ਫਿਰ ਕਿੱਡੀ ਗੱਲ ਹੈ ਤੇ ਉਹੀ ਸਾਡਾ ਹਾਲ ਹੋਇਆ ਪਿਆ ਸਾਨੂੰ ਜਾਣ ਸਾਨੂੰ ਕੰਮ ਸਾਡੀਆਂ ਖੇਤੀਆਂ ਜਾੜ ਗਿਆ ਸਾਨੂੰ ਕੋਈ ਆਪਣਾ ਉਹਦਾ ਖੇਤੀ ਦਾ ਮੁੱਲ ਨਹੀਂ ਮਿਲਦਾ ਪੰਜ ਜਿੰਨੇ ਅਸੀਂ ਕਿਸਾਨ ਇੱਥੇ ਬੈਠੇ ਸਨ 1 ਮਿੰਟ ਤੋਂ ਉੱਪਰ ਹੋ ਗਿਆ ਬੈਠੇ ਡੀਸੀ ਸਾਹਿਬ ਨਾਲ ਸਾਡੀ ਗੱਲ ਹੋਈ ਐਸ ਡੀ ਐਮ ਸਾਹਿਬ ਨਾਲ ਉਹ ਕਹਿੰਦੇ ਤੁਹਾਡੇ ਛੇਤੀ ਅਸੀਂ ਮਸਲਾ ਹੱਲ ਕਰ ਦਾਂਗੇ 7-7 ਦਿਨ ਦਾ ਵੀ ਟਾਈਮ ਲਿਆ ਉਹਨਾਂ ਨੇ 7-7 ਦਿਨ ਦਾ ਟਾਈਮ ਅਸੀਂ ਦੇਈ ਗਏ ਹਾਂ ਅੱਜ 18 ਤਰੀਕ ਹੋ ਗਈ ਹੈ ਉਹਨਾਂ ਕਹਿੰਦੇ ਤੁਹਾਡੀਆਂ ਸਾਰੀਆਂ ਫਾਈਲਾਂ 'ਚ ਪਾਸ ਕਰਾ ਕੇ ਚੱਕ ਨੂੰ ਵਾਪਸ ਦੇ ਦਿਆਂਗੇ ਸਾਨੂੰ ਕੋਈ ਚੱਕ ਨਹੀਂ ਮਿਲਿਆ ਜੇ ਤਾਂ ਰੇਲ 'ਤੇ ਬਹਿੰਦੇ ਨਾ ਮੂਰਤਾਂ ਵਿਆਂ ਦੀਆਂ ਉਹਦੀਆਂ
दशहरे दियाँ उत्थे बंदे मर गए उन्होंने दे मुआवजा जो किसानों के सूरमे पुत मरे उन्होंने कुछ नहीं देना बाकी सारिया दिल्ली देता है की गल फरीदकोट ने क्या चक्कर देन उन्होंने परिवार कई दीवे ही बुझ गए छोटे छोटे बच्चे मर गए उसे जाके दीवा बुझे है परिवार का मैंबर भी कोई मगर रहा उन्होंने मगर कोई होर कमाने वाला खाने उन्हें कितों मिलेगा सिद्धूपुर वाले का कहना है कि जेकर सानू प्रशासन का कोई अधिकारी कोई जवाब नहीं दिंदा सानू किसी चीज की संतुष्टि नहीं दिंदा तो यह धरना जिहड़ा हैगा बिल्कुल इसे तरह ही चालू रहेगा। कैमरा परसन दीपक गड्डेवाले के नाल मैं सुनील जिंदल प्राइम उदे फरीदकोट।